ਦੋਸਤੋ, ਪ੍ਰਕਿਰਤੀ ਦੀ ਇੱਕ ਕਠੋਰ ਤੇ ਕੌੜੀ ਸੱਚਾਈ ਹੈ ਕਿ ਜੀਵਨ ਇੱਕ ਨਿਰੰਤਰ ਸੰਘਰਸ਼ ਦਾ ਨਾਮ ਹੈ। ਇੱਥੇ ਕੋਈ ਕਿਸੇ ਤੇ ਰਹਿਮ ਨਹੀਂ ਕਰਦਾ। ਜੇ ਕੋਈ ਜੀਵ ਕਮਜ਼ੋਰ ਹੈ ਤਾਂ ਪ੍ਰਕਿਰਤੀ ਉਸ ਨੂੰ ਖਤਮ ਕਰ ਦਿੰਦੀ ਹੈ। ਵੈਸੇ ਕੁਦਰਤ ਨੇ ਹਰ ਇੱਕ ਜੀਵ ਨੂੰ ਆਪਣੇ ਬਚਾਅ ਦੇ ਲਈ ਕੁਝ ਸਾਧਨ ਦਿੱਤੇ ਨੇ, ਜਿਵੇਂ ਕਿ ਕਈ ਬਹੁਤ ਤੇਜ਼ ਦੌੜ ਸਕਦੇ ਨੇ, ਕਈਆਂ ਕੋਲ ਦੰਦ ਨੇ, ਸਿੰਗ ਨੇ ਜਾਂ ਫਿਰ ਤੇਜ਼ ਨਾਖੂਨ ਨੇ, ਜਿਨ੍ਹਾਂ ਦੀ ਵਰਤੋਂ ਕਰਕੇ ਉਹ ਆਪਣੇ ਆਪ ਨੂੰ ਬਚਾ ਸਕਦੇ ਨੇ। ਇਸ ਤੋਂ ਇਲਾਵਾ ਜੋ ਮਜ਼ਬੂਤ, ਚੁਸਤ ਅਤੇ ਅਨੁਕੂਲ ਹਨ, ਭਾਵ ਜੋ ਆਪਣੇ ਆਪ ਨੂੰ ਸਮੇਂ ਦੇ ਅਕੋਰਡਿੰਗ ਢਾਲ ਸਕਦੇ ਨੇ, ਬਸ ਉਹੀ ਬਚਦੇ ਨੇ। ਜਿਵੇਂ ਆਪਾਂ ਨੂੰ ਪਤਾ ਹੈ ਕਿ ਧਰਤੀ ਤੇ ਹਰ ਇੱਕ ਜੀਵ ਨੂੰ ਆਪਣੇ ਜੀਵਨ ਨੂੰ ਬਚਾਉਣ ਦੇ ਲਈ ਬਹੁਤ ਲੰਬਾ ਸੰਘਰਸ਼ ਕਰਨਾ ਪਿਆ ਹੈ। ਜੰਗਲ ਰਾਜ 'ਚ ਹਰ ਇੱਕ ਜੀਵ ਦੇ ਪਿੱਛੇ ਇੱਕ ਸ਼ਿਕਾਰੀ ਨਜ਼ਰ ਆਉਂਦਾ ਹੈ। ਅਸਲ 'ਚ ਇਸ ਪਲੈਨਟ ਤੇ ਉਹੀ ਜੀਵ ਸਰਵਾਈਵ ਕਰ ਸਕੇ ਨੇ ਜੋ ਸਟਰਗਲ ਕਰ ਪਾਏ ਨੇ। ਪਰ ਸਭ ਤੋਂ ਉਲਟ ਇਸ ਧਰਤੀ ਤੇ ਜੇਕਰ ਕਿਸੇ ਜੀਵ ਨੇ ਸਭ ਤੋਂ ਲੰਬੇ ਸਮੇਂ ਲਈ ਐਸ਼ ਭਰਿਆ ਜੀਵਨ ਬਤੀਤ ਕੀਤਾ ਹੈ ਨਾ, ਤਾਂ ਉਹ ਇਸ ਡੋਡੋ ਨਾਮਕ ਪੰਛੀ ਨੇ ਕੀਤਾ ਹੈ। ਪਰ ਇਸ ਦਾ ਇਹੀ ਲਾਈਫਸਟਾਈਲ ਬਾਅਦ 'ਚ ਕਿਤੇ ਨਾ ਕਿਤੇ ਇਸ ਦੇ ਖਾਤਮੇ ਦਾ ਕਾਰਨ ਵੀ ਬਣਿਆ ਹੈ, ਜਿਸ ਤਹਿਤ ਇਸ ਪੰਛੀ ਦੀ ਪੂਰੀ ਪ੍ਰਜਾਤੀ ਇਸ ਧਰਤੀ ਤੋਂ ਵਿਲੁਪਤ ਹੋ ਗਈ। ਇਸ ਵੀਡੀਓ 'ਚ ਆਪਾਂ ਇਹੀ ਦੇਖਣ ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਡੋਡੋ ਬਰਡ, ਜੋ ਕਿ ਡਾਇਨਾਸੌਰ ਦੇ ਟਾਈਮ ਪੀਰੀਅਡ ਤੋਂ ਧਰਤੀ ਤੇ ਮੌਜੂਦ ਸੀ, ਉਹ ਕਿਹੜੀਆਂ ਗਲਤੀਆਂ ਕਰਕੇ ਹਮੇਸ਼ਾ ਲਈ ਖਤਮ ਹੋ ਗਿਆ। ਡੋਡੋ ਅਤੇ ਇਨਸਾਨ ਦੀ ਪਹਿਲੀ ਜਿਹੜੀ ਮੁਲਾਕਾਤ ਹੈ, ਉਹ ਦੇਖੀ ਤਾਂ ਸਾਲ 1498 ਦੀ ਗੱਲ ਹੈ ਕਿ ਪੁਰਤਗਾਲੀ ਵਾਸਕੋ ਡੀ ਗਾਮਾ ਨੇ ਭਾਰਤ ਤੱਕ ਪਹੁੰਚਣ ਵਾਲਾ ਸਮੁੰਦਰੀ ਰਸਤਾ ਲੱਭ ਲਿਆ ਸੀ। ਇਸ ਤੋਂ ਬਾਅਦ ਭਾਰਤ ਅਤੇ ਯੂਰਪ ਦੇ ਵਿੱਚ ਸਮੁੰਦਰੀ ਰਸਤੇ ਰਾਹੀਂ ਵਪਾਰ ਸ਼ੁਰੂ ਹੋ ਗਿਆ। ਬਾਅਦ 'ਚ ਹੌਲੀ-ਹੌਲੀ ਯੂਰਪ ਦੇ ਹੋਰ ਦੇਸ਼ਾਂ ਦੇ ਸਮੁੰਦਰੀ ਜਹਾਜ਼ਾਂ ਨੇ ਵੀ ਇਸੇ ਰਸਤੇ ਰਾਹੀਂ ਭਾਰਤ ਅਤੇ ਸਾਊਥ ਏਸ਼ੀਅਨ ਦੇਸ਼ਾਂ ਨਾਲ ਵਪਾਰ ਸ਼ੁਰੂ ਕਰ ਦਿੱਤਾ। ਸਾਊਥ ਅਫਰੀਕਾ ਦੇ ਹੇਠਾਂ ਕੇਪ ਆਫ ਗੁੱਡ ਹੋਪ ਰਾਹੀਂ ਹੁੰਦੇ ਹੋਏ 1507 'ਚ ਪਹਿਲੀ ਵਾਰ ਇੱਕ ਪੁਰਤਗਾਲੀ ਸਮੁੰਦਰੀ ਜਹਾਜ਼ ਹਿੰਦ ਮਹਾਸਾਗਰ ਵਿੱਚ ਪੈਂਦੇ ਮੈਡਾਗਾਸਕਰ ਦੇ ਨੇੜੇ ਇੱਕ ਛੋਟੇ ਜਿਹੇ ਟਾਪੂ ਤੇ ਰੁਕਿਆ। ਇਸ ਟਾਪੂ ਨੂੰ ਬਾਅਦ 'ਚ ਮੌਰੀਸ਼ੀਅਸ ਦਾ ਨਾਮ ਦਿੱਤਾ ਗਿਆ। ਇਸ ਟਾਪੂ ਤੇ ਉਸ ਸਮੇਂ ਕੋਈ ਇਨਸਾਨੀ ਆਬਾਦੀ ਨਹੀਂ ਸੀ ਅਤੇ ਨਾ ਹੀ ਕੋਈ ਜੰਗਲੀ ਜਾਨਵਰ ਸਨ। ਇੱਥੇ ਪੁਰਤਗਾਲੀਆਂ ਨੂੰ ਇੱਕ ਵਿਲੱਖਣ ਅਤੇ ਅਨੋਖਾ ਜੀਵ ਮਿਲਿਆ ਜੋ ਕਿ ਪੰਛੀ ਵਰਗਾ ਸੀ। ਕਿਉਂਕਿ ਉਸ ਦੇ ਨਿੱਕੇ-ਨਿੱਕੇ ਖੰਭ ਸਨ, ਪਰ ਹੈਰਾਨੀ ਦੀ ਗੱਲ ਸੀ ਕਿ ਇਹ ਉੱਡ ਨਹੀਂ ਸਕਦਾ ਸੀ। ਇਹ ਇੱਕ ਵੱਡਾ ਪੰਛੀ ਸੀ ਜਿਸ ਦਾ ਭਾਰ 10 ਤੋਂ ਲੈ ਕੇ 20 ਕਿਲੋਗ੍ਰਾਮ ਅਤੇ ਉਚਾਈ 1 ਮੀਟਰ ਸੀ। ਇਸ ਦੀ ਚੁੰਝ ਮਜ਼ਬੂਤ ਸੀ ਜੋ ਫਲ, ਬੀਜ ਅਤੇ ਪੌਦਿਆਂ ਨੂੰ ਖਾਣ 'ਚ ਉਪਯੋਗੀ ਸੀ। ਇਸ ਦਾ ਭਾਰ ਮੋਟਾ, ਖੰਭ ਸਲੇਟੀ ਅਤੇ ਪੂਛ ਛੋਟੀ ਸੀ। ਪੁਰਤਗਾਲੀ ਜਹਾਜ਼ ਦੇ ਮਲਾਹ ਜਦੋਂ ਇਸ ਨੂੰ ਫੜਨ ਦੀ ਕੋਸ਼ਿਸ਼ ਕਰਦੇ ਤਾਂ ਇਹ ਉਹਨਾਂ ਤੋਂ ਡਰਨ ਦੀ ਬਜਾਏ ਉਹਨਾਂ ਦੇ ਕੋਲ ਹੀ ਚਲਾ ਜਾਂਦਾ। ਮਲਾਹਾਂ ਨੇ ਇਸ ਪੰਛੀ ਨੂੰ ਇਸ ਭੋਲੇਪਣ ਦੇ ਕਾਰਨ ਇਸ ਨੂੰ ਡੋਡੋ ਨਾਮ ਦਿੱਤਾ, ਜੋ ਸੰਭਾਵਿਤ ਤੌਰ ਤੇ ਪੁਰਤਗਾਲੀ ਸ਼ਬਦ ਡੋਡੋ ਤੋਂ ਆਇਆ ਹੈ, ਜਿਸ ਦਾ ਮਤਲਬ ਸੀ ਮੂਰਖ ਜਾਂ ਭੋਲਾ। ਹੁਣ ਕਿਉਂਕਿ ਇਹ ਇਨਸਾਨਾਂ ਤੋਂ ਡਰਦਾ ਨਹੀਂ ਸੀ, ਇਸ ਲਈ ਡੋਡੋ ਦਾ ਸ਼ਿਕਾਰ ਕਰਨਾ ਬਹੁਤ ਆਸਾਨ ਸੀ। ਇਸ ਤੋਂ ਇਲਾਵਾ ਇਹ ਨਾ ਤਾਂ ਉੱਡ ਸਕਦਾ ਸੀ ਅਤੇ ਨਾ ਹੀ ਭੱਜ ਸਕਦਾ ਸੀ। ਡੋਡੋ ਦਾ ਇਹੀ ਜਿਹੜਾ ਸੁਭਾਅ ਸੀ, ਇਹ ਨਿਡਰ ਇਸ ਕਰਕੇ ਵੀ ਸੀ ਕਿਉਂਕਿ ਮੌਰੀਸ਼ੀਅਸ ਤੇ ਕੋਈ ਸ਼ਿਕਾਰੀ ਜਾਨਵਰ ਨਹੀਂ ਸਨ। ਵਿਗਿਆਨਿਕ ਤੌਰ ਤੇ ਜਿਹੜਾ ਡੋਡੋ ਪੰਛੀ ਹੈ, ਇਹ ਕਬੂਤਰ ਪਰਿਵਾਰ ਦਾ ਹਿੱਸਾ ਸੀ। ਇਸ ਦੇ ਪੂਰਵਜ ਕਬੂਤਰ ਜਾਤੀ ਦੇ ਪੰਛੀ ਸਨ ਜੋ ਲੱਖਾਂ ਸਾਲ ਪਹਿਲਾਂ ਮੌਰੀਸ਼ੀਅਸ ਦੇ ਟਾਪੂ ਤੇ ਪਹੁੰਚੇ ਸਨ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਪੰਛੀ ਉੱਡ ਕੇ ਬੜੀ ਦੂਰ-ਦੂਰ ਤੱਕ ਚਲੇ ਜਾਂਦੇ ਨੇ। ਦੂਰ ਤੱਕ ਪ੍ਰਵਾਸ ਕਰਨਾ ਹਰ ਇੱਕ ਪੰਛੀ ਲਈ ਇੱਕ ਕੁਦਰਤੀ ਗੱਲ ਹੈ। ਇੱਕ ਖੋਜ ਅਨੁਸਾਰ ਇਹ ਗੱਲ ਸਾਹਮਣੇ ਆਈ ਹੈ ਕਿ ਡੋਡੋ ਵੀ ਇੱਕ ਜ਼ਮਾਨੇ 'ਚ ਦੂਜੇ ਪੰਛੀਆਂ ਵਾਂਗ ਹੀ ਬੜੀ ਲੰਬੀ ਉਡਾਰੀ ਭਰਨ ਦੇ ਸਮਰੱਥ ਸੀ। ਇੱਕ ਟਾਪੂ ਤੋਂ ਦੂਜੇ ਟਾਪੂ ਤੇ ਜਾਣਾ ਇਸ ਲਈ ਆਮ ਤੇ ਕੁਦਰਤੀ ਗੱਲ ਸੀ। ਪਰ ਅੱਜ ਤੋਂ ਲੱਖਾਂ ਸਾਲ ਪਹਿਲਾਂ ਇਸ ਪੰਛੀ ਦੇ ਪੂਰਵਜਾਂ ਨੇ ਕੁਦਰਤੀ ਨਿਯਮਾਂ ਦੇ ਉਲਟ ਜਾਂਦੇ ਹੋਏ ਚਲਾਕੀ ਦਿਖਾਈ ਅਤੇ ਫੈਸਲਾ ਕੀਤਾ ਕਿ ਉਹ ਹੁਣ ਮੌਰੀਸ਼ੀਅਸ ਦੇ ਟਾਪੂ ਤੇ ਹੀ ਰਹਿਣਗੇ, ਕਿਉਂਕਿ ਇਸ ਟਾਪੂ ਤੇ ਉਹਨਾਂ ਲਈ ਸਭ ਕੁਝ ਸੀ ਜੋ ਉਹਨਾਂ ਦੇ ਜੀਵਨ ਲਈ ਜ਼ਰੂਰੀ ਸੀ। ਮੌਰੀਸ਼ੀਅਸ ਤੇ ਸ਼ਿਕਾਰੀਆਂ ਦੀ ਗੈਰ ਮੌਜੂਦਗੀ ਅਤੇ ਭਰਪੂਰ ਭੋਜਨ ਦੀ ਵਜ੍ਹਾ ਨਾਲ ਇਹ ਪੰਛੀ ਵੱਡੇ ਅਤੇ ਭਾਰੀ ਹੋ ਗਏ ਤੇ ਸਮੇਂ ਦੇ ਨਾਲ-ਨਾਲ ਇਹਨਾਂ ਦੇ ਖੰਭ ਛੋਟੇ ਹੋ ਗਏ, ਜਿਸ ਨਾਲ ਇਹ ਹੌਲੀ-ਹੌਲੀ ਉਡਾਰੀ ਦੀ ਸਮਰੱਥਾ ਗਵਾ ਬੈਠੇ। ਇਸ ਤੋਂ ਇਲਾਵਾ ਇਹ ਕੋਈ ਖਤਰਾ ਨਾ ਹੋਣ ਕਰਕੇ ਹੁਣ ਰੁੱਖਾਂ ਦੀ ਬਜਾਏ ਧਰਤੀ ਤੇ ਹੀ ਰਹਿਣ ਲੱਗ ਪਏ ਤੇ ਇਹਨਾਂ ਨੇ ਆਂਡੇ ਵੀ ਧਰਤੀ ਤੇ ਹੀ ਦੇਣੇ ਸ਼ੁਰੂ ਕਰ ਦਿੱਤੇ। ਪੁਰਤਗਾਲੀਆਂ ਲਈ ਮੌਰੀਸ਼ੀਅਸ ਇੱਕ ਰੁਕਣ ਵਾਲੀ ਥਾਂ ਸੀ, ਜਿੱਥੇ ਉਹ ਭਾਰਤ ਅਤੇ ਪੂਰਬੀ ਏਸ਼ੀਆ ਦੀਆਂ ਯਾਤਰਾਵਾਂ ਦੌਰਾਨ ਪਾਣੀ ਅਤੇ ਭੋਜਨ ਦੀ ਸਪਲਾਈ ਲੈਂਦੇ ਸਨ। ਪੁਰਤਗਾਲੀਆਂ ਤੋਂ ਬਾਅਦ 1598 ਦੇ ਵਿੱਚ ਡੱਚ ਸਮੁੰਦਰੀ ਜਹਾਜ਼ਰਾਨਾਂ ਨੇ ਮੌਰੀਸ਼ੀਅਸ ਤੇ ਪਹੁੰਚ ਕੀਤੀ ਅਤੇ ਇਸ ਦਾ ਨਾਮ ਆਪਣੇ ਰਾਜਕੁਮਾਰ ਮੌਰਿਸ ਵੈਨ ਨਾਸੋ ਦੇ ਨਾਮ ਤੇ ਹੀ ਮੌਰੀਸ਼ੀਅਸ ਰੱਖਿਆ।
ਡੱਚ ਲੋਕਾਂ ਨੇ ਹੀ ਪਹਿਲੀ ਵਾਰੀ ਇੱਥੇ ਸਥਾਈ ਵਸੇਬਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇੱਥੇ ਖੇਤੀਬਾੜੀ ਦੀ ਸ਼ੁਰੂਆਤ ਕੀਤੀ ਅਤੇ ਇਹਨਾਂ ਦੇ ਸਮੇਂ ਹੀ ਮੌਰੀਸ਼ੀਅਸ ਦਾ ਇਹ ਮਸ਼ਹੂਰ ਡੋਡੋ ਪੰਛੀ ਵਿਲੁਪਤ ਹੋ ਗਿਆ ਸੀ। ਹੁਣ ਕਿਉਂਕਿ ਨੀਦਰਲੈਂਡ ਦੇ ਡੱਚ ਇੱਥੇ ਰਹਿਣ ਲੱਗ ਪਏ ਸਨ, ਉਹਨਾਂ ਦੀ ਗਲਤੀ ਸੀ ਕਿ ਉਹ ਆਪਣੇ ਨਾਲ ਕੁੱਤੇ, ਬਿੱਲੀਆਂ, ਬਾਂਦਰ, ਸੂਰ ਤੇ ਚੂਹੇ ਲੈ ਕੇ ਆਏ ਸਨ। ਇਹਨਾਂ ਨੇ ਖੁਦ ਵੀ ਇਸ ਪੰਛੀ ਦਾ ਵੱਡੇ ਪੈਮਾਨੇ 'ਤੇ ਸ਼ਿਕਾਰ ਕੀਤਾ, ਪਰ ਇਸ ਸਭ ਤੋਂ ਇਲਾਵਾ ਡੱਚ ਲੋਕਾਂ ਦੁਆਰਾ ਲਿਆਂਦੇ ਇਹਨਾਂ ਸ਼ਿਕਾਰੀ ਜਾਨਵਰਾਂ ਨੇ ਡੋਡੋ ਦੀ ਕਮਜ਼ੋਰੀ ਦਾ ਬਹੁਤ ਫਾਇਦਾ ਉਠਾਇਆ। ਉਹਨਾਂ ਨੇ ਡੋਡੋ ਦੇ ਧਰਤੀ 'ਤੇ ਪਏ ਅੰਡਿਆਂ ਨੂੰ ਖੂਬ ਖਾਧਾ। ਹੁਣ ਇਸ ਪੰਛੀ ਨੂੰ ਆਪਣੇ ਪੂਰਵਜਾਂ ਦੀ ਉਹ ਗਲਤੀ ਯਾਦ ਆ ਰਹੀ ਸੀ, ਜਿਸ ਤਹਿਤ ਜਦ ਉਹਨਾਂ ਨੇ ਇਸ ਟਾਪੂ 'ਤੇ ਪਰਮਾਨੈਂਟਲੀ ਵਸਣ ਦਾ ਫੈਸਲਾ ਕੀਤਾ ਸੀ ਤੇ ਇਹ ਉਹਨਾਂ ਲਈ ਇੱਕ ਕੰਫਰਟ ਜ਼ੋਨ ਬਣ ਗਿਆ, ਕਿਉਂਕਿ ਉਹਨਾਂ ਨੂੰ ਇੱਥੇ ਨਾ ਹੀ ਕਿਸੇ ਤੋਂ ਖਤਰਾ ਤੇ ਨਾ ਹੀ ਉੱਡਣ ਦੀ ਲੋੜ ਮਹਿਸੂਸ ਹੋ ਰਹੀ ਸੀ, ਜਿਸ ਕਰਕੇ ਕੁਦਰਤ ਨੇ ਵੀ ਉਹਨਾਂ ਨੂੰ ਢਿੱਲਾ ਢਾਲਾ ਬਣਾਉਣਾ ਸ਼ੁਰੂ ਕਰ ਦਿੱਤਾ। ਲੰਬੇ ਸਮੇਂ ਤੱਕ ਉਡਾਰੀ ਦੀ ਲੋੜ ਨਾ ਹੋਣ ਕਰਕੇ ਉਹਨਾਂ ਦੇ ਜਿਹੜੇ ਖੰਭ ਨੇ ਉਹ ਛੋਟੇ ਹੋ ਗਏ ਅਤੇ ਉਹ ਆਪ ਭਾਰੀ ਭਰਕਮ ਬਣ ਗਏ। ਨਤੀਜੇ ਵਜੋਂ ਡੋਡੋ ਪੰਛੀ ਅੱਜ ਉੱਡ ਕੇ ਆਪਣੀ ਜਾਨ ਨਹੀਂ ਬਚਾ ਪਾ ਰਿਹਾ ਸੀ। ਦੇਖਦੇ ਹੀ ਦੇਖਦੇ ਡੋਡੋ ਪੰਛੀ, ਜੋ ਕਿ ਤਕਰੀਬਨ ਕਈ ਲੱਖਾਂ ਸਾਲਾਂ ਤੋਂ ਵਜੂਦ 'ਚ ਸੀ, ਦਾ ਮਹਿਜ 60-65 ਸਾਲਾਂ 'ਚ ਹੀ ਸਫਾਇਆ ਹੋ ਗਿਆ। ਇੱਕ ਰਿਪੋਰਟ ਅਨੁਸਾਰ ਸਾਲ 1662 ਨੂੰ ਡੋਡੋ ਦਾ ਅੰਤਿਮ ਸਾਲ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਇਹ ਪੰਛੀ ਪੂਰੀ ਤਰ੍ਹਾਂ ਵਿਲੁਪਤ ਹੋ ਗਿਆ। ਪਰ ਇਸ ਸਭ ਤੋਂ ਇਲਾਵਾ ਮਾੜੀ ਗੱਲ ਇਹ ਹੋ ਰਹੀ ਸੀ ਕਿ ਲੋਕ ਇਸ ਪੰਛੀ ਨੂੰ ਪੂਰੀ ਤਰ੍ਹਾਂ ਭੁੱਲਦੇ ਜਾ ਰਹੇ ਸੀ। ਜੇ ਕਿਧਰੇ ਇੱਕ ਕਿਤਾਬ ਐਲਿਸ ਇਨ ਵੰਡਰਲੈਂਡ ਨਾ ਛਪਦੀ ਤਾਂ ਸ਼ਾਇਦ ਕਿਸੇ ਨੂੰ ਇਸ ਪੰਛੀ ਬਾਰੇ ਪਤਾ ਹੀ ਨਹੀਂ ਸੀ ਹੋਣਾ ਕਿ ਡੋਡੋ ਨਾਮ ਦਾ ਵੀ ਕੋਈ ਪੰਛੀ ਹੁੰਦਾ ਸੀ। ਇਹ ਕਿਤਾਬ ਤਕਰੀਬਨ ਡੋਡੋ ਦੇ ਵਿਲੁਪਤ ਹੋਣ ਤੋਂ 203 ਸਾਲਾਂ ਬਾਅਦ ਲੈਵਿਸ ਕੈਰੋਲ, ਜਿਹਦਾ ਅਸਲ ਨਾਮ ਚਾਰਲਸ ਲੁਟਵਿਜ ਡੋਡਸਨ ਸੀ, ਨੇ 1865 'ਚ ਲਿਖੀ। ਇਹ ਇੱਕ ਮਸ਼ਹੂਰ ਅਤੇ ਕਲਾਸੀਕਲ ਬੱਚਿਆਂ ਦੀ ਕਿਤਾਬ ਸੀ। ਇਹ ਇੱਕ ਅਜੀਬੋ-ਗਰੀਬ ਕਲਪਨਾਤਮਕ ਜਾਦੂਈ ਸੰਸਾਰ ਦੀ ਕਹਾਣੀ ਹੈ, ਜਿਸ ਵਿੱਚ ਡੋਡੋ ਪੰਛੀ ਦਾ ਜ਼ਿਕਰ ਆਉਂਦਾ ਹੈ। ਐਲਿਸ ਇਨ ਵੰਡਰਲੈਂਡ ਨੇ ਡੋਡੋ ਪੰਛੀ ਨੂੰ ਵਿਸ਼ਵ ਪੱਧਰ 'ਤੇ ਮਸ਼ਹੂਰ ਕਰ ਦਿੱਤਾ। ਇਸ ਤੋਂ ਪਹਿਲਾਂ ਡੋਡੋ ਨੂੰ ਸਿਰਫ ਵਿਗਿਆਨੀਆਂ ਅਤੇ ਸਮੁੰਦਰੀ ਮਲਾਹਾਂ ਦੇ ਰਿਕਾਰਡ ਵਿੱਚ ਹੀ ਜਾਣਿਆ ਜਾਂਦਾ ਸੀ। ਇਸ ਕਿਤਾਬ ਦੀ ਬਦੌਲਤ ਹੀ ਡੋਡੋ ਭੋਲਾ, ਮਾਸੂਮ ਤੇ ਪਿਆਰੇ ਪੰਛੀ ਵਜੋਂ ਸੱਭਿਆਚਾਰ ਵਿੱਚ ਸਥਾਪਿਤ ਹੋਇਆ। ਬਾਅਦ 'ਚ ਇਸ ਨੂੰ ਫਿਲਮਾਂ, ਕਾਰਟੂਨਾਂ ਤੇ ਹੋਰ ਮੀਡੀਆ ਵਿੱਚ ਵੀ ਦਿਖਾਇਆ ਗਿਆ। ਇਸ ਪੰਛੀ ਦੇ ਵਿਲੁਪਤ ਹੋਣ ਦੀ ਕਹਾਣੀ ਤੋਂ ਇੱਕ ਸੇਧ ਮਿਲਦੀ ਹੈ ਕਿ ਇਨਸਾਨਾਂ ਨੂੰ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਨਿਕਲਣ ਦੇ ਯਤਨ ਕਰਨੇ ਚਾਹੀਦੇ ਹਨ, ਤਾਂ ਜੋ ਕਿ ਉਹ ਆਪਣੇ ਅੰਦਰ ਛੁਪੀਆਂ ਹੋਈਆਂ ਪ੍ਰਤਿਭਾਵਾਂ ਨੂੰ ਨਿਖਾਰ ਸਕਣ। ਇਸ ਤੋਂ ਇਲਾਵਾ ਮਾਡਰਨ ਟੈਕਨੋਲੋਜੀ ਨਾਲ ਵਧਣ ਵਾਲੀਆਂ ਸੁੱਖ ਸੁਵਿਧਾਵਾਂ ਜਿਹੜੀਆਂ ਨੇ, ਇਹਨਾਂ 'ਤੇ ਜ਼ਿਆਦਾ ਨਿਰਭਰ ਨਹੀਂ ਰਹਿਣਾ ਚਾਹੀਦਾ। ਹੁਣ ਸਵਾਲ ਆਉਂਦਾ ਹੈ ਕਿ ਇਸ ਪੰਛੀ ਨੂੰ ਮੁੜ ਤੋਂ ਜੀਵਤ ਕੀਤਾ ਜਾ ਸਕਦਾ ਹੈ। ਇਸ ਦੇ ਲਈ ਅਮਰੀਕਾ ਦੀ ਇੱਕ ਬਾਇਓਟੈਕ ਕੰਪਨੀ ਕੋਲੋਸਲ ਬਾਇਓਸਾਇੰਸਸ, ਜੋ ਕਿ ਡੋਡੋ ਨੂੰ ਮੁੜ ਜੀਵਤ ਕਰਨ ਦੀ ਮੁਹਿੰਮ ਚਲਾ ਰਹੀ ਹੈ। ਪਿੱਛੇ ਜੇ ਇਸੇ ਕੰਪਨੀ ਨੇ ਹੀ ਡਾਇਰ ਵੁਲਫ ਨਾਂ ਦੇ ਬਘਿਆੜ ਨੂੰ ਮੁੜ ਤੋਂ ਜੀਵਤ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਇਸ ਤੋਂ ਇਲਾਵਾ ਆਪਣੀ ਜਾਣਕਾਰੀ 'ਚ ਹੋਰ ਵਾਧਾ ਕਰਦੇ ਹੋਏ ਜੇਕਰ ਆਪਾਂ ਮੌਰੀਸ਼ੀਅਸ ਦੇਸ਼ ਦੀ ਮੌਜੂਦਾ ਹਾਲਤ ਦੀ ਗੱਲ ਕਰੀਏ ਤਾਂ ਪਤਾ ਚੱਲਦਾ ਹੈ ਕਿ ਇਸ ਦੀ 60 ਤੋਂ 70% ਆਬਾਦੀ ਇੰਡੀਅਨ ਲੋਕ ਨੇ। ਇਸ ਦੇ ਇਤਿਹਾਸ ਤੋਂ ਪਤਾ ਚੱਲਦਾ ਹੈ ਕਿ 1710 ਦੇ ਵਿੱਚ ਡੱਚ ਲੋਕਾਂ ਨੇ ਵੀ ਮੌਰੀਸ਼ੀਅਸ ਨੂੰ ਛੱਡ ਦਿੱਤਾ ਸੀ, ਕਿਉਂਕਿ ਉਹਨਾਂ ਨੂੰ ਇਹ ਆਰਥਿਕ ਤੌਰ 'ਤੇ ਲਾਭਕਾਰੀ ਨਹੀਂ ਲੱਗ ਰਿਹਾ ਸੀ। ਉਸ ਤੋਂ ਬਾਅਦ ਇੱਥੇ ਫਰਾਂਸੀਸੀ ਰਾਜ ਸ਼ੁਰੂ ਹੋ ਜਾਂਦਾ ਹੈ। ਫਰਾਂਸ 1715 ਦੇ ਵਿੱਚ ਮੌਰੀਸ਼ੀਅਸ 'ਤੇ ਕਬਜ਼ਾ ਕਰ ਲੈਂਦੇ ਨੇ ਅਤੇ ਇਸ ਦਾ ਨਾਂ ਆਇਲ ਡੀ ਫਰਾਂਸ ਰੱਖਦੇ ਨੇ। ਫਰਾਂਸੀਸੀਆਂ ਨੇ ਇਸ ਟਾਪੂ ਨੂੰ ਇੱਕ ਮਹੱਤਵਪੂਰਨ ਵਪਾਰਕ ਅਤੇ ਸਮੁੰਦਰੀ ਕੇਂਦਰ ਵਜੋਂ ਸਥਾਪਿਤ ਕੀਤਾ ਸੀ। ਉਹਨਾਂ ਨੇ ਇੱਥੇ ਗੰਨੇ ਦੀ ਖੇਤੀ ਕੀਤੀ ਅਤੇ ਅਫਰੀਕਾ ਤੋਂ ਗੁਲਾਮ ਲਿਆਂਦੇ, ਜੋ ਖੇਤਾਂ ਵਿੱਚ ਕੰਮ ਕਰਦੇ ਸਨ। ਫ੍ਰੈਂਚ ਸ਼ਾਸਨ ਦੌਰਾਨ ਹੀ ਮੌਰੀਸ਼ੀਅਸ ਦੀ ਆਰਥਿਕਤਾ ਅਤੇ ਸਮਾਜਿਕ ਢਾਂਚਾ ਮਜ਼ਬੂਤ ਹੋਇਆ। ਪੋਰਟ ਲੂਈ, ਜੋ ਅੱਜ ਮੌਰੀਸ਼ੀਅਸ ਦੀ ਰਾਜਧਾਨੀ ਹੈ, ਨੂੰ ਫਰਾਂਸੀਸੀਆਂ ਨੇ ਹੀ ਵਿਕਸਿਤ ਕੀਤਾ ਸੀ। ਫਰਾਂਸੀਸੀਆਂ ਤੋਂ ਬਾਅਦ ਇਸ 'ਤੇ ਬਰਤਾਨੀਆ ਦੁਆਰਾ ਕਬਜ਼ਾ ਕਰ ਲਿਆ ਜਾਂਦਾ ਹੈ 1810 ਦੇ ਵਿੱਚ। 1810 ਤੋਂ ਲੈ ਕੇ 1968 ਤੱਕ ਬਰਤਾਨਵੀ ਸ਼ਾਸਨ ਇੱਥੇ ਕਾਇਮ ਰਿਹਾ। ਬ੍ਰਿਟੇਨ ਵਾਲਿਆਂ ਨੇ ਹੀ ਇਸ ਦਾ ਫਰਾਂਸੀਸੀ ਨਾਮ ਬਦਲ ਕੇ ਫਿਰ ਤੋਂ ਮੌਰੀਸ਼ੀਅਸ ਰੱਖ ਦਿੱਤਾ ਗਿਆ, ਜੋ ਕਿ ਅੱਜ ਤੱਕ ਮੌਜੂਦ ਹੈ। ਬਰਤਾਨਵੀ ਸ਼ਾਸਨ ਦੌਰਾਨ ਹੀ 1835 ਦੇ ਵਿੱਚ ਗੁਲਾਮੀ ਪ੍ਰਥਾ ਨੂੰ ਖਤਮ ਕਰ ਦਿੱਤਾ ਜਾਂਦਾ ਹੈ। ਗੁਲਾਮੀ ਦੇ ਖਤਮ ਹੋਣ ਤੋਂ ਬਾਅਦ ਹੁਣ ਬ੍ਰਿਟੇਨ ਵਾਲਿਆਂ ਲਈ ਅਫਰੀਕਾ ਦੇ ਕਾਲੇ ਗੁਲਾਮਾਂ ਨੂੰ ਇੱਥੇ ਲਿਆਉਣਾ ਮੁਸ਼ਕਲ ਹੋ ਰਿਹਾ ਸੀ। ਇਸ ਲਈ ਬ੍ਰਿਟੇਨ ਵਾਲਿਆਂ ਨੇ ਭਾਰਤ ਤੋਂ ਵੱਡੀ ਗਿਣਤੀ ਦੇ ਵਿੱਚ ਮਜ਼ਦੂਰਾਂ ਨੂੰ ਮੌਰੀਸ਼ੀਅਸ ਲਿਆਂਦਾ। ਇਹਨਾਂ ਵਿੱਚੋਂ ਜ਼ਿਆਦਾਤਰ ਯੂਪੀ, ਬਿਹਾਰ ਅਤੇ ਤਾਮਿਲਨਾਡੂ ਦੇ ਲੋਕ ਸਨ। ਇਹ ਲੋਕ ਗੰਨੇ ਦੇ ਖੇਤਾਂ ਵਿੱਚ ਕੰਮ ਕਰਨ ਲਈ ਗਿਰਮਿੱਤਿਆ ਮਜ਼ਦੂਰ ਦੇ ਤੌਰ 'ਤੇ ਲਿਆਂਦੇ ਗਏ।
ਇਹਨਾਂ ਭਾਰਤੀ ਪ੍ਰਵਾਸੀਆਂ ਨੇ ਮੌਰੀਸ਼ੀਅਸ ਦੀ ਸੱਭਿਆਚਾਰਕ ਅਤੇ ਸਮਾਜਿਕ ਤਸਵੀਰ ਨੂੰ ਬਦਲ ਦਿੱਤਾ। ਅੱਜ ਮੌਰੀਸ਼ੀਅਸ ਦੀ ਜ਼ਿਆਦਾਤਰ ਆਬਾਦੀ ਭਾਰਤੀ ਮੂਲ ਦੀ ਹੈ ਅਤੇ ਹਿੰਦੀ, ਭੋਜਪੁਰੀ ਅਤੇ ਤਾਮਿਲ ਵਰਗੀਆਂ ਭਾਸ਼ਾਵਾਂ ਬੋਲਦੀ ਹੈ। 1968 ਦੇ ਵਿੱਚ ਮੌਰੀਸ਼ੀਅਸ ਨੂੰ ਬਰਤਾਨਵੀ ਸਾਮਰਾਜ ਤੋਂ ਆਜ਼ਾਦੀ ਮਿਲ ਜਾਂਦੀ ਹੈ ਅਤੇ ਇਸ ਤਰ੍ਹਾਂ ਇਹ ਇੱਕ ਸੁਤੰਤਰ ਰਾਸ਼ਟਰ ਬਣ ਗਿਆ। ਅੱਜ ਮੌਰੀਸ਼ੀਅਸ ਇੱਕ ਲੋਕਤੰਤਰਿਕ ਗਣਰਾਜ ਹੈ ਜੋ ਆਪਣੀ ਵਿਭਿੰਨ ਸੱਭਿਆਚਾਰ, ਸੁੰਦਰਤਾ ਅਤੇ ਸੈਰ ਸਪਾਟੇ ਲਈ ਮਸ਼ਹੂਰ ਹੈ। ਭਾਰਤੀ ਮੂਲ ਦੇ ਲੋਕਾਂ ਨੇ ਮੌਰੀਸ਼ੀਅਸ ਦੀ ਸਿਆਸਤ, ਸਮਾਜ ਅਤੇ ਸੱਭਿਆਚਾਰ ਵਿੱਚ ਅਹਿਮ ਅਤੇ ਮਹੱਤਵਪੂਰਨ ਯੋਗਦਾਨ ਪਾਇਆ ਹੈ। ਸੋ ਇਸ ਤਰ੍ਹਾਂ ਮੌਰੀਸ਼ੀਅਸ ਟਾਪੂ ਦਾ ਡੋਡੋ ਪੰਛੀ ਤੇ ਇੱਥੇ ਵਸਣ ਵਾਲੇ ਇੰਡੀਅਨਸ ਦਾ ਇੱਕ ਲੰਬਾ ਚੌੜਾ ਤੇ ਪ੍ਰੇਰਨਾਦਾਇਕ ਇਤਿਹਾਸ ਹੈ।